ਮੁੰਡੇ ਨੇ ਹੱਥ ਜੋੜੇ ਲੱਗੇ ਰੱਬ ਨੂੰ ਧਿਆਨ ਲੋਕੋ ਮਾਰੋ ਤਾੜੀਆਂ ਸ਼ੇਰ ਨੂੰ ਦੋ ਥਾਪੀ ਤੇ ਧਾਵੀ ਚੱਲਿਆ ਕਬੱਡੀਆਂ ਪਾਉਣ ਲੋਕੋ ਆਹ ਧਾਵੀ ਚੱਲਿਆ ਕਬੱਡੀਆਂ ਪਾਉਣ ਲੋਕੋ ਇਸ ਵੇਲੇ ਕਹਿੰਦੇ ਮੋਨੂ ਤਿਆਰ ਕੋਟ ਭਾਈ ਵਾਲਾ ਮੋਨੂ ਉਹ ਕੋਟ ਭਾਈ ਵਾਲਾ ਜੱਟ ਹੋਏ ਨੇ ਪਥਰਾਲੇ ਦੇ ਵਿੱਚ ਵੀ ਉਹ ਕਰਤਾ ਸੀ ਜਿਹੜਾ ਕਿਸੇ ਨੇ ਸੋਚਿਆ ਨਹੀਂ ਸੀ ਇਹਦੇ ਪਥਰਾਲੇ ਦੇ ਵਿੱਚ ਵੀ ਦੁਨੀਆ ਨੱਚਣ ਲਾਤੀ ਸੀ ਜਿਹੜੇ ਕਹਿੰਦੇ ਆ ਵੀ ਮੋਟਰਸਾਈਕਲ ਕੋਟ ਭਾਈ ਨੂੰ ਆ ਗਏ ਇੱਕ ਲਲਕਾਰਾ ਵੱਡਾ ਸਾਰਾ ਉਹ ਬੱਲੇ ਮੋਟਰਸਾਈਕਲ ਕੋਟ ਭਾਈ ਨੂੰ ਮੁੜ ਗਿਆ ਤੇ ਇੱਕ ਜ਼ੋਰਦਾਰ ਤਾੜੀ ਲਾ ਮੋਟਰਸਾਈਕਲ ਤੇ ਕਹਿੰਦੇ ਵੀ ਜੀਰੇ ਨੂੰ ਸਿੱਧਾ ਹੋ ਗਿਆ ਉਹ ਆ ਦੇਖ ਕਿੱਧਰ ਨੂੰ ਹੁੰਦਾ ਉਹ ਕੋਟ ਭਾਈ ਵਾਲਾ ਝੋਟਾ ਖੜਾ ਨਾ ਤੇ ਸਭ ਕੁਝ ਜਾਇਜ਼ ਆ ਉਹ ਕੋਟ ਭਾਈ ਵਾਲਾ ਝੋਟਾ ਤੇ ਸਭ ਕੁਝ ਜਾਇਜ਼ ਮੋਟਰਸਾਈਕਲ ਤੇ ਕਹਿੰਦੇ ਵੀ ਕੋਟੋ ਮੁੜ ਚੱਲਿਆ ਉਹ ਕੀ ਵਾਲਾ ਪ੍ਰੀਤ ਆ ਗਿਆ ਕਿ ਤੂਤਾ ਵਾਲੇ ਗੱਭਰੂ ਨੇ ਕੀਤੀ ਗੱਲ ਨਿਆਰੀ ਹੈ ਉਹ ਖੇਡਦਾ ਕਬੱਡੀ ਦੀ ਕੌਡੀ ਨਾਲ ਯਾਰੀ ਹੈ ਉਹ ਕਹਿੰਦੇ ਮੋਨੂ ਕੋਟ ਭਾਈ ਵਾਲਾ ਉਹ ਮੋਨੂ ਕੋਟ ਭਾਈ ਵਾਲਾ ਉਹ ਗੁਰਤੇਜ ਕਹਿਲਾ ਨੱਚ ਲੈ ਵੀ ਰਾਮ ਲੈ ਵੀ ਸ਼ਕਤੀਮਾਨ ਹੋ ਦਿੱਤਾ ਕੁਝ ਨਾ ਕੁਝ ਕਰਨਾ ਪੈਣਾ ਸਾਰਾ ਇਲਾਕਾ ਆਇਆ ਹੋਇਆ ਸਾਰਾ ਇਲਾਕਾ ਕਹਿੰਦੇ ਆਇਆ ਹੋਇਆ ਲਓ ਸਾਹਮਣੇ ਕਹਿੰਦੇ ਰੇਡ ਤੇ ਮੋਨੂ ਦਿੱਲੀ ਵਾਲਾ ਉਹ ਮੋਨੂ ਦਿੱਲੀ ਵਾਲਾ ਉਹ ਲੱਕਿਆ ਪਿਛਲੇ ਸਾਲ ਦਾ ਇਹ ਮੋਟਰਸਾਈਕਲ ਦਾ ਜੇਤੂ ਹੈ ਪਿਛਲੇ ਸਾਲ ਦਾ ਇਹ ਮੋਟਰਸਾਈਕਲ ਦਾ ਜੇਤੂ ਹੈ ਧੂਲਕੋਟ ਵਾਲਿਓ ਮੋਨੂ ਦਾ